ਮੈਂ ਕਹਿਣਾ ਤੋਂ ਨਹੀਂ ਚਾਹਤਾ, ਰਿਨੋਲਡ ਸਾਹਿਬ ਕੋ ਰੇਪ ਕਾ ਤੋ ਬਹੁਤ ਤਜਰਬਾ ਹੈ, ਉਨਸੇ ਆਗੇ ਪੁੱਛ ਸਕਤੇ ਹੈ ਕਿ ਕੈਸੇ ਹੋਤਾ ਹੈ ਰੇਪ, ਤੋ ਲੋਗੋਂ ਕੋ ਸਮਝਾਇਆ ਜਾਏ ਕਿ ਰੇਪ ਕੈਸੇ ਹੋਤਾ ਹੈ, ਉਨਕੋ ਕੈਸੇ ਤਜਰਬਾ ਹੈ। ਤਜਰਬਾ ਜੈਸੇ ਹੋਤਾ ਹੈ, ਆਪ ਅਗਰ ਸਾਈਕਲ ਚਲਾਤੇ ਹੈ ਤੋ ਸਾਈਕਲ ਚਲਾਣੇ ਕਾ ਤਜਰਬਾ ਨਹੀਂ ਹੋਤਾ, ਤੋ ਉਨਕੋ ਰੇਪ ਕਾ ਤਜਰਬਾ ਹੈ। ਕੰਗਨਾ ਰਣਾਵਤ ਕੀ ਬਾਤ ਕਰ ਰਹੇ ਹੋ? हाँ जी, कमला रनौत। अगर इस तरह से आर्टिस्ट की जो है वो आवाज़ को दबाया जाएगा और एक फिल्म को मेरी क्रिएटिव लिबर्टी को, क्योंकि कुछ लोगों ने बंदूकें तान दी हैं हमारे माथे पे रख दी है, तो बंदूकों से तो हम डरने वाले हैं नहीं। और आज मुझे रेप थ्रेट्स भी आ रहे हैं कि कंगना को पता है कि रेप क्या होता है, तो वो मुझे एक तरह से रेप की भी धमकियाँ दे रहे हैं, तो इस तरह से वो मेरी आवाज़ नहीं दबा सकते हैं। ਇਸ ਤਰ੍ਹਾਂ ਹੈ ਕਿ ਪੰਜਾਬ, ਹਰਿਆਣਾ, ਹਿਮਾਚਲ, ਇਹ ਪੰਜਾਬ ਦਾ ਹੀ ਪੁਰਾਣੇ ਦਾ ਹਿੱਸਾ ਹੈ, ਸਾਰੇ ਆਪਸ 'ਚ ਭਰਾ ਹੈ, ਅਤੇ ਸਾਨੂੰ ਆਪਸੀ ਸਾਂਝ ਜਿਹੜੀ ਆ ਉਹ ਨਾ ਸਾਡੀ ਟੁੱਟੀ ਹੈ ਨਾ ਅਸੀਂ ਕਦੇ ਤੋੜਨੀ ਹੈ, ਅਤੇ ਇਹ ਬਰਕਰਾਰ ਰਹੇਗੀ। ਇਹਨੂੰ ਜਿਹੜੀ ਵੀ ਤਾਕਤ ਤੋੜਨ ਦਾ ਕੋਸ਼ਿਸ਼ ਕਰੇਗੀ ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਹਿੰਦੂ, ਸਿੱਖ, ਮੁਸਲਿਮ, ਈਸਾਈ ਇੱਥੇ ਹਮੇਸ਼ਾ ਪਿਆਰ ਦੇ ਨਾਲ ਰਹੇ ਹੈ। ਅੱਜ ਤੱਕ ਦਾ ਆਜ਼ਾਦੀ ਤੋਂ ਬਾਅਦ ਦਾ ਇਤਿਹਾਸ ਹੈ ਪੰਜਾਬ ਦੇ ਵਿੱਚ, ਕਦੇ ਵੀ ਇਸ ਤਰ੍ਹਾਂ ਦੀ ਕੋਈ ਦੰਗਾ ਫਸਾਦ ਦੀ ਘਟਨਾ ਨਹੀਂ ਹੋਈ। ਸੋ ਸਾਡਾ ਜਿਹੜਾ ਪਿਆਰ ਹੈ ਉਹ ਬਣਿਆ ਰਹੇਗਾ। ਔਰ ਜਿਹੜਾ ਤੁਸੀਂ ਕੰਗਣਾ ਨੂੰ ਕਹਿੰਦੇ ਹੋ, ਕੰਗਣਾ ਨੂੰ ਕੋਈ ਜ਼ਿਆਦਾ ਸੀਰੀਅਸ ਨਹੀਂ ਲੈਣਾ ਚਾਹੀਦਾ, ਅਤੇ ਸਿਮਰਨਜੀਤ ਸਿੰਘ ਮਾਨ ਦੇ ਜਿਹਦਾ ਗੁੱਸਾ ਨਹੀਂ ਕਰਨਾ ਚਾਹੀਦਾ, ਇਸ ਕਰਕੇ ਇਹ ਗੱਲਾਂ ਜਿਹੜੀਆਂ ਇਹ ਜ਼ਿਆਦਾ ਉਛਾੜਨ ਦੀ ਲੋੜ ਨਹੀਂ ਹੈ। ਲੱਗਦੀ ਹੈ ਕਿ ਕੰਗਣਾ ਤੋਂ ਲੇਕਰ, ਕਿਉਂਕਿ ਇੱਕ ਤਰ੍ਹਾਂ ਫਿਲਮ ਤੋਂ ਲੇਕਰ ਵੀ ਉਸਦਾ ਵਿਰੋਧ ਕੀਤਾ ਜਾ ਰਿਹਾ ਹੈ, ਐਮਰਜੈਂਸੀ ਫਿਲਮ ਨੇ ਰੋਲ ਕੀਆ ਹੈ, ਉਸ ਤੋਂ ਲੇਕਰ ਵੀ ਵਿਰੋਧ ਕਾਫੀ ਹੋ ਰਿਹਾ ਹੈ ਪੰਜਾਬ ਜਿੱਥੇ ਵੀ ਸਿੱਖ ਇਤਿਹਾਸ ਨੂੰ ਫਿਲਮਾਇਆ ਜਾਣਾ, ਉਹਦੇ ਵਾਸਤੇ ਜ਼ਰੂਰੀ ਹੈ ਕਿ ਪਹਿਲਾਂ SGPC ਨੂੰ ਉਹ ਪਿਕਚਰ ਦਿਖਾ ਕੇ ਉਹਨਾਂ ਤੋਂ ਪ੍ਰਵਾਨਗੀ ਲਈ ਜਾਵੇ, ਕਿਉਂਕਿ SGPC ਸਿੱਖਾਂ ਦੀ ਸਰਮੌਰ ਸੰਸਥਾ ਹੈ, ਉਸ ਤੋਂ ਪਰਮਿਸ਼ਨ ਲੈਣੀ ਜ਼ਰੂਰੀ ਹੈ। ਇਸ ਲਈ ਜੇ ਉਹਨਾਂ ਨੇ ਕੋਈ ਪਿਕਚਰ ਚਲਾਉਣੀ ਹੈ ਤਾਂ ਪਹਿਲਾਂ SGPC ਨੂੰ ਦਿਖਾਉਣ, ਉਹਦੇ 'ਚ ਸਿੱਖ ਇਤਿਹਾਸ ਨੂੰ ਸਹੀ ਤਰੀਕੇ ਨਾਲ ਫਿਲਮਾਇਆ ਗਿਆ ਕਿ ਨਹੀਂ ਇਹ SGPC ਦੇਖੇਗੀ, ਉੱਥੋਂ ਸਰਟੀਫਿਕੇਟ ਜ਼ਰੂਰੀ ਹੈ, ਜੇ ਉਹ ਸਰਟੀਫਿਕੇਟ ਮਿਲਦਾ ਹੈ ਫਿਰ ਉਹ ਦਿਖਾ ਲਏ। SGPC ਨੇ ਤਾਂ ਕੰਪਲੇਂਟ ਕੀ ਕੰਗਰਾ ਦੇ ਖਿਲਾਫ ਕਰ ਕੇ ਮਾਮਲਾ ਦਰਜ ਹੋਣਾ ਚਾਹੀਏ ਇਸ 'ਤੇ। ਮੈਂ ਇਸੇ ਕਰਕੇ ਕਿਹਾ ਕਿ ਉਹਨਾਂ ਦੀ ਪਰਮਿਸ਼ਨ ਤੋਂ ਬਾਅਦ ਨਾ ਅਸੀਂ ਚੱਲਣ ਦੇਣੀ ਹੈ ਫਿਲਮ, ਅਤੇ ਨਾ ਹੀ ਚਲਾਉਣੀ ਚਾਹੀਦੀ।